ਇਹ ਜਿਹੜੀਆਂ ਗ੍ਰਿਫਤਾਰੀਆਂ ਨੇ ਇਹ ਉਸੇ ਹਿਸਾਬ ਲੈਣ ਦੇ ਸਿਲਸਿਲੇ ਦੇ ਵਿੱਚ ਹੀ ਕੜੀ ਦਾ ਹਿੱਸਾ ਨੇ। ਕਾਨੂੰਨ ਆਪਣਾ ਕੰਮ ਕਰ ਰਿਹਾ ਕਿ ਕਿੰਨਾ ਵੱਡਾ ਘੁਟਾਲਾ ਹੋਇਆ ਔਰ ਉਹਦੇ 'ਚ ਕੌਣ ਕੌਣ ਅਫਸਰ ਕਿਹੜੇ ਕਿਹੜੇ ਪੋਲੀਟੀਕਲ ਲੋਕ ਇਨਵੋਲਵ ਸੀ। ਕੱਲ੍ਹ ਹੀ ਤੁਸੀਂ ਦੇਖਿਆ ਹੋਣਾ ਕਿ ਬਰਾਬਰ ਠੇਕੇਦਾਰ ਵੀ ਆਏ ਹੋਏ ਸੀ ਉਹ ਲੇਬਰ ਵਾਲੇ ਜਿਨ੍ਹਾਂ ਨਾਲ ਧੱਕਾ ਹੋਇਆ। ਸੋ ਇਸ ਕਰਕੇ ਅਸੀਂ ਕੋਈ ਪੋਲੀਟੀਕਲ ਵੈਨੈਂਟਾ ਨਹੀਂ ਕਰ ਰਹੇ। ਉਹ ਕਰਨਾ ਹੁੰਦਾ ਤਾਂ ਅਸੀਂ ਹੁਣ ਤੱਕ ਜਿਤੇ ਮਰਜ਼ੀ ਪਰਚਾ ਕਰ ਲੈਂਦੇ। ਜਿੰਨਾ ਚਿਰ ਸਾਡੇ ਕੋਲ ਕੋਈ ਸਬੂਤ ਨਹੀਂ ਆਉਂਦਾ ਕਿ ਹਾਂ ਇਹਦੇ ਵਿੱਚ ਆਹ ਮੰਤਰੀ ਵੱਲੋਂ ਆਰਡਰ ਹੋਏ ਨੇ ਅਤੇ ਆਹ ਜਿਹੜਾ ਇਨਵੋਲਵਮੈਂਟ ਉਹਦੀ ਰਹੀ ਹੈ, ਉਹਨਾਂ ਚਿਰ ਅਸੀਂ ਕੋਈ ਕਾਰਵਾਈ ਨਹੀਂ ਕਰਦੇ। ਬਾਕੀ ਕਾਨੂੰਨ ਅੱਗੇ ਕਾਰਵਾਈ ਬਦਲੇ ਦੀ ਰਾਜਨੀਤੀ ਨਹੀਂ ਜੀ, ਕਾਨੂੰਨ ਆਪਣਾ ਕੰਮ ਕਰ ਨਹੀਂ ਜੀ। ਉਹ ਤਾਂ ਦੇਖੋ ਉਹਨਾਂ ਦੀ ਲੈਂਗੁਏਜ, ਉਹਨਾਂ ਨੂੰ ਮੁਬਾਰਕ ਹੋਵੇ, ਇਹੋ ਜਿਹੀ ਭਾਸ਼ਾ ਨਹੀਂ ਉਹਨਾਂ ਦਾ ਇਹ ਹਾਲ ਕੀਤਾ ਜੋ ਧਮਕੀਆਂ ਦਿੰਦੇ ਸੀ। ਤੁਸੀਂ ਸੁਣਿਆ ਹੋਣਾ ਤੁਸੀਂ ਆਸ਼ੂ ਜੀ ਮਿਨਿਸਟਰ ਸੀ ਜਿਸ ਵੇਲੇ, ਉਸ ਵੇਲੇ ਇੱਕ DSP ਨੂੰ ਕੀ ਕਹਿ ਰਹੇ ਸੀ, ਜਾਓ ਕਹਿ ਦਿਓ ਮੰਤਰੀ ਹਾਈਕੋਰਟ ਦੀ ਮੰਨਦਾ ਨਹੀਂ, ਇਹ ਹੰਕਾਰ ਹੈ। ਠੀਕ ਹੈ, ਇੱਕ ਪ੍ਰਿੰਸੀਪਲ ਇੱਕ ਮੈਡਮ DO ਸੀ, ਉਹਨਾਂ ਨੂੰ ਕਿਸ ਤਰ੍ਹਾਂ ਬੋਲ ਰਹੇ ਸੀ ਉਹ ਕਿ ਜਾਓ ਚਲੇ ਜਾਓ ਇੱਥੋਂ, ਐਂ ਨਹੀਂ ਹੁੰਦਾ, ਤੁਹਾਨੂੰ ਪਤਾ ਨਹੀਂ ਮੰਤਰੀ ਆ ਗਿਆ ਰੱਬ ਆ ਗਿਆ। ਸੋ ਇਸ ਕਰਕੇ ਹੰਕਾਰ ਜਿਹੜਾ ਉਹ ਕਿਸੇ ਵੀ ਤਰ੍ਹਾਂ ਦਾ ਮਾੜਾ ਹੈ। ਸੋ ਬਾਕੀ ਕਾਨੂੰਨ ਆਪਦੀ ਕਾਰਵਾਈ ਕਰੂਗਾ। ਹੁਣ ਇੱਥੇ ਆ ਕੇ ਤਾਂ ਕਹਿੰਦੇ ਸਾਨੂੰ ਫੜ ਲਓ, ਜਦੋਂ ਫੜ ਲਏ ਕਹਿੰਦੇ ਕਿਉਂ ਫੜੇ ਹੋ, ਇਹ ਕੀ ਗੱਲ ਹੋ ਗਈ? ਉਹਦੇ ਵਿੱਚ ਰਮਨੀਤ ਬਿੱਟੂ ਨੇ ਤੁਹਾਡੇ ਸਾਥੀ ਰਹੇ ਨੇ, ਉਹ ਕਹਿੰਦੇ ਨੇ ਕਿ ਬਿਨਾਂ ਦਸਤਾਵੇਜ਼ਾਂ ਤੋਂ ਉੱਥੇ ਵਿਜੀਲੈਂਸ ਦੀ ਟੀਮ ਪਹੁੰਚ ਗਈ, ਕੋਈ ਕਾਗਜ਼ ਪੱਤਰ ਲੈ ਕੇ ਨਹੀਂ ਪਹੁੰਚੀ, ਤੇ ਜੇ ਮਾਨ ਸਰਕਾਰ ਦੀ ਗੱਲ ਹੋ, ਤੁਹਾਡੀ ਸਰਕਾਰ ਦੀ ਗੱਲ ਕਰਦੇ, ਕਹਿੰਦੇ ਵਿਜੀਲੈਂਸ ਨੂੰ ਢਾਲ ਬਣਾ ਕੇ ਸਾਹਮਣੇ ਰੱਖ ਦਿੱਤਾ, ਬਿੱਟੂ ਦੇ ਖਿਲਾਫ ਵੀ ਸ਼ਿਕਾਇਤ ਦਰਜ ਹੋ ਗਈ ਵਿਜੀਲੈਂਸ ਉਹਨਾਂ ਦੇ ਖਿਲਾਫ ਵੀ। ਮੈਂ ਤਾਂ ਇਹ ਗੱਲ ਕਹੂੰਗਾ, ਸਰਕਾਰੀ ਕੰਮ 'ਚ ਵਿਘਨ ਪਾਇਆ ਜੀ ਉਹਨਾਂ ਨੇ, ਕਬੀਰਾ ਤੇਰੀ ਝੋਂਪੜੀ ਗੱਲ ਕਟੀਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭੈ ਉਦਾਸ। ਕੱਲ ਪ੍ਰਧਾਨ ਮੰਤਰੀ ਆ ਰਹੇ ਆ।